अज की इस वीडियो के गल करांगे भारत के स्वर्ग की। भारत का यह राज इन्ना ज्यादा सोहना है कि जो तुसी इसनु देखोगे तो तुसी हैरान रह जाओगे कि कोई थां इन्नी खूबसूरत किवें हो सकती है। हाँ जी, असी गल कर रहे हैं कश्मीर के बारे, जो अपनी सुंदरता के कारण इस दुनिया के एक खास मुकाम रखता है। कश्मीर भारत का वह हीरा है जिहड़ा कि मौसम के नाल नाल अपना रंग बदलता रहता है। इत्थे कितें बर्फ के नाल ढके हुए पहाड़ ते कितें खूबसूरत झरने, कश्मीर के शानदार नज़ारे भी किसी स्वर्ग तो घट नहीं हन। ते नाल ही कश्मीर जाणिया जांदा है अपनी खूबसूरत औरतों लिए। कश्मीर हिंदू और मुसलमान दोनों धर्मों के तीर्थ स्थानों का घर है। कश्मीर घाटी बारे अजिही रोचक ते दिलचस्प तथ्य जानने लिए जुड़े रहो मेरे नाल। मैं हां तुहाडा जसप्रीत सिंह, तुसीं देख रहे हो ज्योति। कश्मीर के जेकर खेत्रफल की गल करिए तो यह 1,80,000 स्क्वेयर किलोमीटर एरिए फैलिया हुआ है। इसके उत्तर पूर्व चीन, इसके पछम के अफगानिस्तान ते पाकिस्तान, ते दक्षण के हिमाचल प्रदेश है। कश्मीर की जेकर जनसंख्या की गल करिए तो इतने 12,54,000 के आस पास लोग रहते हैं। कि तुहानू पता है कश्मीर दीयां दो राजधानियां ने, एक है जम्मू और दूसरी है श्रीनगर। इतों की गर्मियों की राजधानी श्रीनगर है, सर्दियों की राजधानी जम्मू है। सर्दियों के कश्मीर के ज्यादा बर्फ डिगण के कारण इतों का जनजीवन प्रभावित हो जाता है। यही कारण करके जम्मू नूं इत्थों दी सर्दियां दी राजधानी बनाया गया है ते श्रीनगर नूं इत्थों दी गर्मियां दी राजधानी बनाया गया। जेकर आपां कश्मीर दी पुरानी राजधानी दी गल करीए तां इसदी पुरानी राजधानी श्रीनगर ही सी। इस नूं सब तों पहला बुद्ध सम्राट अशोक ने स्थापित किया सी। 9वीं शताब्दी दे विच इत्थे हिंदू धर्म भी फैलिया ते इत्थे दोवें धर्मां दा विकास होया। कश्मीर अपनी कुदरती सुंदरता, फुल्लां दे बगीचे ते सेबां दी खेती दे लई भी प्रसिद्ध है। इत्थे तुहानूं दुनिया भर दे विच प्रसिद्ध कश्मीरी शॉल मिलणगे जिहड़े कि सैलानियां दी पहली पसंद हुंदे ने। नदियां, झील ते घाटियां दी सुंदरता कश्मीर दे विच देखिया ही बनती है। कश्मीर की अर्थव्यवस्था पूरी तरह दे नाल खेती ते टूरिज्म दे उपर निर्भर है। खेती की गल करी तां इत्थे तुहानू ज्यादातर चौल देखण नू मिलणगे ते चौलां दे नाल नाल इत्थे मक्की, कणक ते जौ दी भी खेती कीती जांदी है। ते बागवानी दे विच तुहानू इत्थे सेब दे बगीचे देखण नू मिलणगे। कश्मीर अपने टूरिज्म दे लई दुनिया भर दे विच प्रसिद्ध है। श्रीनगर, गुलमर्ग, पहलगाम, पत्नीटॉप ते तुसीं इत्थे जम्मू घुम सकदे हो। इत्थे हर साल हजारां हिंदू वैष्णो देवी अते अमरनाथ दी यात्रा दे लई आउंदे ने, जिस दा इस राज दी अर्थव्यवस्था ਦੇ ਵਿੱਚ ਬਹੁਤ ਮਹੱਤਵਪੂਰਨ ਅਸਰ ਹੈ। ਗੁਲਮਰਗ ਭਾਰਤ ਦੇ ਸਭ ਤੋਂ ਲੋਕਪ੍ਰਿਯ ਰਿਜ਼ੋਰਟ ਦੇ ਵਿੱਚੋਂ ਇੱਕ ਹੈ ਤੇ ਇੱਥੇ ਦੁਨੀਆ ਦਾ ਸਭ ਤੋਂ ਉੱਚਾ ਗੋਲਫ ਕੋਰਸ ਵੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਦੇਸ਼ ਦੇ ਵਿੱਚ ਚਾਹ ਕਿੰਨੀ ਫੇਮਸ ਹੈ, ਇਹ ਤੁਹਾਨੂੰ ਇੱਥੇ ਇੰਡੀਆ ਦੇ ਹਰ ਇੱਕ ਘਰ 'ਚ ਮਿਲੇਗੀ। ਇੰਡੀਆ ਦੇ ਵਿੱਚ ਮਹਿਮਾਨਾਂ ਦਾ ਸਵਾਗਤ ਸਭ ਤੋਂ ਪਹਿਲਾਂ ਚਾਹ ਦੇ ਨਾਲ ਹੀ ਕੀਤਾ ਜਾਂਦਾ ਹੈ। ਸਾਡੇ ਸਾਰੇ ਦੇਸ਼ ਦੇ ਵਿੱਚ ਤਕਰੀਬਨ ਇੱਕੋ ਜਿਹੀ ਚਾਹ ਮਿਲਦੀ ਹੈ, ਪਰ ਕਸ਼ਮੀਰ ਦੀ ਚਾਹ ਥੋੜੀ ਅਲੱਗ ਕਿਸਮ ਦੀ ਹੁੰਦੀ ਹੈ। ਇੱਥੇ ਤੁਹਾਨੂੰ ਟ੍ਰੈਡੀਸ਼ਨਲ ਹਰੀ ਚਾਹ ਮਿਲੇਗੀ, ਜਿਸ ਨੂੰ ਇੱਥੋਂ ਦੇ ਲੋਕ ਕਾਹਵਾ, ਮਸਾਲਾ ਤੇ ਬਦਾਮ ਦੇ ਨਾਲ ਪੂਰੇ ਦਿਨ ਵਿੱਚ ਲੈਂਦੇ ਰਹਿੰਦੇ ਨੇ। ਇੱਥੋਂ ਦੀ ਖਾਸ ਚਾਹ ਦਾ ਰੰਗ ਗੁਲਾਬੀ ਹੁੰਦਾ ਹੈ ਤੇ ਇਸ ਦਾ ਸਵਾਦ ਨਮਕੀਨ ਵਾਲਾ ਹੁੰਦਾ ਹੈ। ਕਸ਼ਮੀਰ ਦੀ ਕੁਦਰਤੀ ਸੁੰਦਰਤਾ ਦੇ ਨਾਲ ਨਾਲ ਇੱਥੋਂ ਦੀ ਔਰਤਾਂ ਦੀ ਸੁੰਦਰਤਾ ਦੀ ਚਰਚਾ ਵੀ ਪੂਰੀ ਦੁਨੀਆ ਦੇ ਵਿੱਚ ਹੁੰਦੀ ਆਈ ਹੈ। ਤੁਸੀਂ ਯਕੀਨ ਕਰੋਗੇ ਕਿ ਇੱਥੋਂ ਦੀ ਔਰਤਾਂ ਨੂੰ ਭਾਰਤ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸੋਹਣੀਆਂ ਮੰਨਿਆ ਜਾਂਦਾ ਹੈ। ਇੱਥੋਂ ਦੀ ਔਰਤਾਂ ਦੀ ਖੂਬਸੂਰਤੀ ਦਾ ਕਾਰਨ ਇੱਥੋਂ ਦੀ ਭੂਗੋਲਿਕ ਅਤੇ ਜੈਨੇਟਿਕ ਸਥਿਤੀ ਨੂੰ ਵੀ ਮੰਨਿਆ ਜਾਂਦਾ ਹੈ ਤੇ ਨਾਲ ਹੀ ਇੱਥੋਂ ਦੀ ਔਰਤਾਂ ਨੈਚੁਰਲ ਚੀਜ਼ਾਂ ਦੇ ਨਾਲ ਆਪਣੀ ਸੁੰਦਰਤਾ ਨੂੰ ਮੇਨਟੇਨ ਕਰਕੇ ਰੱਖਦੀਆਂ ਨੇ। ਇਹਨਾਂ ਦੇ ਵਿੱਚੋਂ ਕੁਝ ਚੀਜ਼ਾਂ ਸਿਰਫ ਕਸ਼ਮੀਰ ਦੇ ਵਿੱਚ ਹੀ ਮਿਲਦੀਆਂ ਨੇ, ਜਿਨ੍ਹਾਂ ਨੂੰ ਉਹ ਆਪਣੇ ਚਿਹਰੇ ਦੇ ਉੱਤੇ ਲਗਾਉਂਦੀਆਂ ਨੇ, ਜਿਸ ਦੇ ਨਾਲ ਉਹਨਾਂ ਦੇ ਚਿਹਰੇ ਦਾ ਰੰਗ ਸਾਫ਼ ਅਤੇ ਗੋਰਾ ਰਹਿੰਦਾ ਹੈ। ਕਸ਼ਮੀਰੀ ਖਾਣੇ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੈਜ ਅਤੇ ਨੌਨ ਵੈਜ ਦੋਨੇ ਤਰ੍ਹਾਂ ਦੇ ਖਾਣੇ ਆਉਂਦੇ ਹਨ। ਵੈਸੇ ਤਾਂ ਕਸ਼ਮੀਰ ਦੇ ਸਾਰੇ ਖਾਣੇ ਹੀ ਪ੍ਰਸਿੱਧ ਨੇ, ਪਰ ਇਹਨਾਂ ਦੇ ਵਿੱਚ ਜੋ ਸਭ ਤੋਂ ਮਸ਼ਹੂਰ ਹੈ ਉਹ ਹੈ ਵਾਜਵਾਨ, ਜਿਹੜਾ ਕਿ ਕਸ਼ਮੀਰ ਦੇ ਟ੍ਰੈਡੀਸ਼ਨਲ ਪਕਵਾਨਾਂ ਵਿੱਚੋਂ ਇੱਕ ਹੈ। ਤੁਹਾਨੂੰ ਇੱਥੇ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਭੋਜਨ ਦੇ ਵਿੱਚ 36 ਤਰ੍ਹਾਂ ਦੇ ਪਕਵਾਨ ਹੁੰਦੇ ਨੇ ਤੇ ਇਹ ਕਸ਼ਮੀਰ ਦੀ ਸੰਸਕ੍ਰਿਤੀ ਦਾ ਇੱਕ ਹਿੱਸਾ ਹੈ। ਸ਼ਾਪਿੰਗ ਕਰਨੀ ਹਰ ਕਿਸੇ ਨੂੰ ਪਸੰਦ ਹੁੰਦੀ ਹੈ, ਪਰ ਜੇਕਰ ਸ਼ਾਪਿੰਗ ਪਾਣੀ ਦੇ ਵਿੱਚ ਤੈਰਦੀ ਹੋਈ ਕਿਸੇ ਮਾਰਕੀਟ ਦੇ ਵਿੱਚ ਕੀਤੀ ਜਾਵੇ ਤਾਂ ਇਸ ਦਾ ਇੱਕ ਅਲੱਗ ਹੀ ਨਜ਼ਾਰਾ ਹੁੰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਅਜਿਹੀ ਮਾਰਕੀਟ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਹੈ, ਜਿਸ ਨੂੰ ਕਿ ਫਲੋਟਿੰਗ ਮਾਰਕੀਟ ਕਿਹਾ ਜਾਂਦਾ ਹੈ, ਜਿਹੜੀ ਕਿ ਇੱਥੇ ਆਉਣ ਵਾਲੇ ਸੈਲਾਨੀਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਸਿੱਧ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਇਸ ਤਰ੍ਹਾਂ ਦੀ ਭਾਰਤ ਦੇ ਵਿੱਚ ਪਹਿਲੀ ਅਤੇ ਏਸ਼ੀਆ ਦੇ ਵਿੱਚ ਤੀਜੀ ਮਾਰਕੀਟ ਹੈ ਜਿਹੜੀ ਕਿ ਪਾਣੀ ਦੇ ਉੱਪਰ ਤੈਰਦੀ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਕਸ਼ਮੀਰ ਨੂੰ ਧਾਰਾ 370 ਦੇ ਤਹਿਤ ਇੱਕ ਵਿਸ਼ੇਸ਼ ਰਾਜ ਦਾ ਦਰਜਾ ਦਿੱਤਾ ਗਿਆ ਸੀ, ਪਰ 5 ਅਗਸਤ 2019 ਨੂੰ ਇਸ ਨੂੰ ਹਟਾ ਦਿੱਤਾ ਗਿਆ। ਜਦੋਂ ਧਾਰਾ 370 ਕਸ਼ਮੀਰ ਦੇ ਵਿੱਚ ਲਾਗੂ ਸੀ ਤਾਂ ਇੱਥੋਂ ਦੇ ਲੋਕਾਂ ਕੋਲ ਕੁਝ ਵੱਖਰੇ ਅਧਿਕਾਰ ਵੀ ਸਨ, ਜਿਵੇਂ ਕਿ ਇਸ ਦੇ ਵਿੱਚ ਕਸ਼ਮੀਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਦੋਹਰੀ ਨਾਗਰਿਕਤਾ ਮਿਲਦੀ ਸੀ, ਇੱਕ ਕਸ਼ਮੀਰ ਦੀ ਅਤੇ ਦੂਸਰੀ ਇੰਡੀਆ ਦੀ। ਧਾਰਾ 370 ਦੇ ਸਮੇਂ ਕਸ਼ਮੀਰ ਭਾਰਤ ਦਾ ਇੱਕ ਅਜਿਹਾ ਰਾਜ ਸੀ ਜਿਸ ਦੇ ਦੋ ਝੰਡੇ ਸਨ, ਇੱਕ ਭਾਰਤ ਦਾ ਝੰਡਾ ਤੇ ਉਸ ਦਾ ਇੱਕ ਆਪਣੇ ਰਾਜ ਦਾ ਝੰਡਾ। ਤੇ ਕਸ਼ਮੀਰ ਭਾਰਤ ਦਾ ਇੱਕ ਅਜਿਹਾ ਰਾਜ ਸੀ ਜਿਸ ਦੇ ਵਿੱਚ ਰਾਜ ਸਭਾ ਦਾ ਕਾਰਜਕਾਲ 6 ਸਾਲ ਦਾ ਹੁੰਦਾ ਹੈ, ਜਦਕਿ ਭਾਰਤ ਦੇ ਬਾਕੀ ਰਾਜਾਂ ਦੇ ਵਿੱਚ ਇਹ ਕਾਰਜਕਾਲ ਸਿਰਫ 5 ਸਾਲਾਂ ਤੱਕ ਹੀ ਨਿਰਧਾਰਿਤ ਹੁੰਦਾ ਹੈ। ਧਾਰਾ 370 ਦੇ ਵਿੱਚ ਕਸ਼ਮੀਰ ਨੂੰ ਸੁਪਰੀਮ ਕੋਰਟ ਦਾ ਕਿਸੇ ਆਰਡਰ ਨੂੰ ਮੰਨਣ ਦੀ ਪਾਬੰਦੀ ਨਹੀਂ ਸੀ ਤੇ ਕਸ਼ਮੀਰ ਦੇ ਵਿੱਚ ਰਾਜ ਸਰਕਾਰ ਦੀ ਆਗਿਆ ਤੋਂ ਬਿਨਾਂ ਭਾਰਤ ਸਰਕਾਰ ਦਾ ਕੋਈ ਕਾਨੂੰਨ ਲਾਗੂ ਨਹੀਂ ਹੋ ਸਕਦਾ ਸੀ। ਇੱਥੋਂ ਦਾ ਇੱਕ ਅਲੱਗ ਆਪਣਾ ਸੰਵਿਧਾਨ ਸੀ। ਜੰਮੂ ਕਸ਼ਮੀਰ ਦੀ ਔਰਤ ਜੇਕਰ ਕਿਸੇ ਹੋਰ ਸਟੇਟ ਦੇ
ਮਰਦ ਦੇ ਨਾਲ ਵਿਆਹ ਕਰਵਾਉਂਦੀ ਸੀ ਤਾਂ ਉਸਦੀ ਜੰਮੂ ਕਸ਼ਮੀਰ ਦੀ ਨਾਗਰਿਕਤਾ ਰੱਦ ਕਰ ਦਿੱਤੀ ਜਾਂਦੀ ਸੀ, ਜਦਕਿ ਜੇਕਰ ਕਸ਼ਮੀਰ ਦੀ ਔਰਤ ਪਾਕਿਸਤਾਨ ਦੇ ਕਿਸੇ ਮਰਦ ਦੇ ਨਾਲ ਵਿਆਹ ਕਰਵਾਉਂਦੀ ਸੀ ਤਾਂ ਪਾਕਿਸਤਾਨ ਦੇ ਮਰਦ ਨੂੰ ਕਸ਼ਮੀਰ ਦੀ ਨਾਗਰਿਕਤਾ ਮਿਲ ਜਾਂਦੀ ਸੀ। ਇਸ ਤੋਂ ਬਿਨਾਂ ਬਾਹਰਲੀ ਕਿਸੇ ਸਟੇਟ ਦੇ ਲੋਕ ਜੰਮੂ ਕਸ਼ਮੀਰ ਦੇ ਵਿੱਚ ਜ਼ਮੀਨ ਵੀ ਨਹੀਂ ਲੈ ਸਕਦੇ ਸਨ ਤੇ ਧਾਰਾ 370 ਹਟਾਉਣ ਤੋਂ ਬਾਅਦ ਇਹ ਇੱਕ ਆਮ ਕੇਂਦਰਿਤ ਪ੍ਰਦੇਸ਼ ਬਣ ਗਿਆ ਹੈ ਤੇ ਹੁਣ ਇੱਥੇ ਸਾਰੇ ਭਾਰਤ ਦੇ ਕਾਨੂੰਨ ਲਾਗੂ ਹੁੰਦੇ ਨੇ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੰਡੀਆ ਦੀ ਸਭ ਤੋਂ ਲੰਬੀ ਟਨਲ ਵੀ ਕਸ਼ਮੀਰ ਵਿੱਚ ਹੈ। ਇਹ ਭਾਰਤ ਦੀ ਸਭ ਤੋਂ ਲੰਬੀ ਰੇਲਵੇ ਟਨਲ ਹੈ ਜਿਸ ਦੀ ਲੰਬਾਈ 11 ਕਿਲੋਮੀਟਰ ਹੈ। ਇਹ ਟਨਲ ਨੂੰ ਬੈਲੀਹਾਰ ਰੇਲਵੇ ਟਨਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਨਾਲ ਹੀ ਇਹ ਟਨਲ ਏਸ਼ੀਆ ਦੀ ਚੌਥੀ ਸਭ ਤੋਂ ਲੰਬੀ ਟਨਲ ਹੈ। ਤੁਸੀਂ ਭਾਰਤ ਦੀ ਸਭ ਤੋਂ ਲੰਬੀ ਟਨਲ ਬਾਰੇ ਜਾਣ ਹੀ ਗਏ ਹੋਵੋਗੇ, ਹੁਣ ਤੁਹਾਨੂੰ ਦੱਸਦੇ ਹਾਂ ਭਾਰਤ ਦੀ ਸਭ ਤੋਂ ਲੰਬੀ ਰੋਡ ਟਨਲ ਬਾਰੇ। ਇਹ ਸੁਰੰਗ ਵੀ ਕਸ਼ਮੀਰ ਦੇ ਵਿੱਚ ਹੀ ਸਥਿਤ ਹੈ ਤੇ 9 ਕਿਲੋਮੀਟਰ ਲੰਬੀ ਹੈ। ਕਸ਼ਮੀਰ ਦੀ ਅਮਰਨਾਥ ਗੁਫਾ ਦੇ ਵਿੱਚ ਬਰਫ਼ ਦੇ ਨਾਲ ਬਣਿਆ ਹੋਇਆ ਇੱਕ ਕੁਦਰਤੀ ਸ਼ਿਵਲਿੰਗ ਹੈ ਜਿਹੜਾ ਕਿ 5000 ਸਾਲਾਂ ਤੋਂ ਵੀ ਪੁਰਾਣਾ ਹੈ ਤੇ ਇੱਕ ਪ੍ਰਮੁੱਖ ਹਿੰਦੂ ਤੀਰਥ ਸਥਾਨਾਂ ਦੇ ਵਿੱਚੋਂ ਇੱਕ ਹੈ। ਪ੍ਰਾਚੀਨ ਕਥਾਵਾਂ ਦੇ ਅਨੁਸਾਰ ਅਮਰਨਾਥ ਦੀ ਖੋਜ ਇੱਕ ਮੁਸਲਮਾਨ ਚਰਵਾਹਾ ਬੂਟਾ ਮਲਿਕ ਨੇ ਕੀਤੀ ਸੀ। ਭਾਰਤ ਦੇ ਸਭ ਤੋਂ ਪੁਰਾਤਨ ਮੰਦਰਾਂ ਦੇ ਵਿੱਚੋਂ ਇੱਕ ਮਾਰਤੰਡ ਸ਼ੂਰੀਆ ਦੇ ਖੰਡਰ ਵੀ ਕਸ਼ਮੀਰ ਦੇ ਵਿੱਚ ਹੀ ਹਨ ਜਿਨ੍ਹਾਂ ਦਾ ਨਿਰਮਾਣ 8ਵੀਂ ਸਦੀ ਦੇ ਵਿੱਚ ਹੋਇਆ ਸੀ। ਤੁਹਾਨੂੰ ਪਤਾ ਹੀ ਹੈ ਕਿ ਕਸ਼ਮੀਰ ਦੇ ਵਿੱਚ ਭਿਆਨਕ ਠੰਡ ਹੁੰਦੀ ਹੈ ਤੇ ਇੱਥੋਂ ਦਾ ਦਰਾਸ ਭਾਰਤ ਦਾ ਸਭ ਤੋਂ ਠੰਡਾ ਸਥਾਨ ਹੈ ਜਿੱਥੇ ਤਾਪਮਾਨ -45 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਦਰਾਸ ਦੁਨੀਆ ਦਾ ਦੂਜਾ ਸਭ ਤੋਂ ਠੰਡਾ ਵਸਿਆ ਹੋਇਆ ਸਥਾਨ ਹੈ। ਦੁਨੀਆ ਦਾ ਸਭ ਤੋਂ ਪਹਿਲਾ ਤੈਰਦਾ ਹੋਇਆ ਡਾਕਘਰ ਸ਼੍ਰੀਨਗਰ ਦੀ ਡਲ ਝੀਲ ਦੇ ਪੱਛਮੀ ਕਿਨਾਰੇ ਤੇ ਇੱਕ ਹਾਊਸ ਬੋਟ ਦੇ ਵਿੱਚ ਬਣਿਆ ਹੈ। ਕਸ਼ਮੀਰ ਦੇ ਬਾਰੇ ਕਈ ਹੋਰ ਵੀ ਮਜ਼ੇਦਾਰ ਕਿੱਸੇ ਨੇ, ਜਿਵੇਂ ਕਿ ਕਸ਼ਮੀਰ ਦੇ ਵਿੱਚ ਇੱਕ ਅਜਿਹੀ ਘਾਟੀ ਹੈ ਜਿਸ ਦਾ ਨਾਮ ਇੱਕ ਹਿੰਦੀ ਫਿਲਮ ਦੇ ਨਾਮ ਤੇ ਰੱਖਿਆ ਗਿਆ ਹੈ। ਜੀ, ਪਹਿਲਗਾਮ ਤੋਂ ਇਹ ਘਾਟੀ 15 ਕਿਲੋਮੀਟਰ ਦੂਰ ਪੈਂਦੀ ਹੈ ਤੇ ਇਸ ਦਾ ਨਾਮ ਬੇਤਾਬ ਘਾਟੀ ਹੈ। ਇਸ ਦਾ ਨਾਮ ਹਿੰਦੀ ਫਿਲਮ ਬੇਤਾਬ ਦੇ ਨਾਂ ਤੇ ਰੱਖਿਆ ਗਿਆ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਨੀ ਦਿਓਲ ਦੀ ਫਿਲਮ ਬੇਤਾਬ ਦੀ ਸ਼ੂਟਿੰਗ ਇਸ ਘਾਟੀ ਦੇ ਵਿੱਚ ਹੀ ਹੋਈ ਸੀ, ਇਸ ਲਈ ਇਸ ਘਾਟੀ ਦਾ ਨਾਮ ਬੇਤਾਬ ਘਾਟੀ ਰੱਖ ਦਿੱਤਾ ਗਿਆ। ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ ਕਿ ਕੇਸਰ ਨੂੰ ਵੀ ਕਸ਼ਮੀਰ ਦੇ ਵਿੱਚ ਹੀ ਉਗਾਇਆ ਜਾਂਦਾ ਹੈ। ਕਸ਼ਮੀਰ ਭਾਰਤ ਦੇ ਵਿੱਚ ਕੇਸਰ ਦਾ ਸਭ ਤੋਂ ਵੱਡਾ ਉਤਪਾਦਕ ਅਤੇ ਪੂਰੀ ਦੁਨੀਆ ਦੇ ਵਿੱਚ ਕੇਸਰ ਦਾ ਤੀਜਾ ਸਭ ਤੋਂ ਵੱਡਾ ਉਤਪਾਦਕ ਹੈ। ਕਸ਼ਮੀਰ ਨੇ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਸੈਨਾ ਹੋਣ ਦਾ ਰਿਕਾਰਡ ਵੀ ਆਪਣੇ ਨਾਮ ਕੀਤਾ ਹੈ, ਜਾਨੀ ਕਿ ਇੱਥੇ 12 ਲੱਖ ਦੀ ਆਬਾਦੀ ਦੇ ਉੱਤੇ 1 ਲੱਖ ਸੈਨਿਕ ਹਨ, ਜਾਨੀ ਕਿ ਇੱਥੋਂ ਦੇ 10 ਨਾਗਰਿਕਾਂ ਦੇ ਉੱਪਰ 1 ਸੈਨਿਕ ਹਮੇਸ਼ਾ ਤਾਇਨਾਤ ਹੈ। ਤੁਹਾਨੂੰ ਇਹ ਜਾਣ ਕੇ ਕਾਫੀ ਹੈਰਾਨੀ ਹੋਵੇਗੀ ਕਿ ਕਸ਼ਮੀਰ ਦੇ ਵਿੱਚ ਕੋਈ ਵੀ ਸਲਮ ਏਰੀਆ ਨਹੀਂ ਹੈ। ਇੱਥੇ ਤੁਹਾਨੂੰ ਕਿਤੇ ਵੀ ਝੁੱਗੀ ਝੋਪੜੀ ਦੇਖਣ ਨੂੰ ਨਹੀਂ ਮਿਲੇਗੀ, ਇੱਥੋਂ ਦੇ ਸਾਰੇ ਲੋਕ ਸਾਫ਼ ਸੁਥਰੀ ਜਗ੍ਹਾ ਉੱਪਰ ਰਹਿੰਦੇ ਨੇ। ਜੇਕਰ ਕਸ਼ਮੀਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਸਮਾਰਟ ਅਸ਼ੋਕ ਨੇ 3ਜੀ ਸ਼ਤਾਬਦੀ ਦੇ ਵਿੱਚ ਇੱਥੇ ਬੁੱਧ ਧਰਮ ਦਾ ਪ੍ਰਚਾਰ ਕੀਤਾ ਸੀ। ਉਸ ਤੋਂ ਬਾਅਦ ਕਸ਼ਮੀਰ ਦੇ ਵਿੱਚ ਬੁੱਧ ਅਤੇ ਹਿੰਦੂ ਸੰਸਕ੍ਰਿਤੀ ਦਾ ਵਿਕਾਸ ਹੋਇਆ। ਕਸ਼ਮੀਰ ਦੇ ਹਿੰਦੂ ਰਾਜਿਆਂ ਦੇ ਵਿੱਚੋਂ ਸਭ ਤੋਂ ਪ੍ਰਸਿੱਧ ਰਾਜਾ ਲਲਿਤਾ ਦਿੱਤਿਆ ਸੀ। ਕਸ਼ਮੀਰ ਦੇ ਵਿੱਚ ਇਸਲਾਮ ਧਰਮ 13ਵੀਂ ਅਤੇ 14ਵੀਂ ਸਦੀ ਦੇ ਵਿੱਚ ਆਰੰਭ ਹੋਇਆ। 1773 ਤੋਂ ਲੈ ਕੇ 1782 ਤੱਕ ਰਾਜਾ ਰਣਜੀਤ ਦੇਵ ਨੇ ਜੰਮੂ ਕਸ਼ਮੀਰ ਦੇ ਉੱਪਰ ਰਾਜ ਕੀਤਾ ਸੀ। ਸਨ 1947 ਤੱਕ ਜੰਮੂ ਕਸ਼ਮੀਰ ਦੇ ਉੱਪਰ ਡੋਗਰਾ ਸ਼ਾਸਕਾਂ ਨੇ ਰਾਜ ਕੀਤਾ। ਇਸ ਤੋਂ ਬਾਅਦ ਮਹਾਰਾਜਾ ਹਰੀ ਸਿੰਘ ਨੇ 26 ਅਕਤੂਬਰ 1947 ਨੂੰ ਜੰਮੂ ਤੇ ਕਸ਼ਮੀਰ ਭਾਰਤੀ ਸੰਘ ਬਿੱਲੇ ਦੇ ਸਮਝੌਤੇ ਉੱਪਰ ਦਸਤਖਤ ਕੀਤੇ। ਇੱਥੋਂ ਦੀ ਭਾਸ਼ਾ ਦੀ ਗੱਲ ਕਰੀਏ ਤਾਂ ਕਸ਼ਮੀਰੀ ਲੋਕ ਡੋਗਰੀ ਲਦਾਖੀ ਦੇ ਹੋਏ ਦੇਖੇ ਜਾਣਗੇ। ਇਸ ਤੋਂ ਬਿਨਾਂ ਇੱਥੇ ਸੀਨਾ, ਗੋਜਰੀ, ਪੰਜਾਬੀ, ਪਹਾੜੀ, ਕੰਸਗਾੜੀ ਬੋਲੀ ਬੋਲਣ ਵਾਲਿਆਂ ਦੀ ਵੀ ਸੰਖਿਆ ਕਾਫੀ ਜ਼ਿਆਦਾ ਹੈ। ਕਸ਼ਮੀਰ ਦਾ ਅਫੀਸ਼ੀਅਲ ਸਟੇਟ ਐਨੀਮਲ ਹੰਗੁਲ ਹੈ। ਇਹ ਸਨ ਜੀ ਕਸ਼ਮੀਰ ਦੇ ਬਾਰੇ ਕੁਝ ਰੌਚਕਤਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਫੇਸਬੁੱਕ ਪੇਜ ਜੋ ਟੀਮ ਨੂੰ ਜ਼ਰੂਰ ਫੋਲੋ ਕਰਨਾ। ਧੰਨਵਾਦ।